ਦਰਸ਼ਨ ਕਰੇਗਾ ਤੇਰਾ ਰਸਤਾ ਸਾਫ ਹੋਵੇਗਾ ਪਤਾ ਕਿਉਂ ਅਸਾਂ ਵੀ ਉੱਥੇ ਜਾਣਾ ਇੱਥੇ ਜੀ ਬੈਠੇ ਰਹੇ ਆਸਨ ਹਮ ਬੈਠੇ ਕਿਤੇ ਬੈਸ
جتھے بیٹھے ہو پتہ نہیں کنے بہ کے تو گئے پتہ نہیں کنے کو آئے کنے کو گئے بڑے بڑے شترپتی آئے نہیں رہے چلے گئے یوگی جتی برہمچاری بڑے بڑے شترداری کوئی نہیں رہا سب گئے سنسار کو یہ وشیش کر کے آپ اسی آج بی بی جی بی بی منجیت کور تو اس سنسار کو سن سارے مشورہ دے گئے آج انہوں نے آپ انتم ارداس وچ جنہوں آپ بھوک سمادن کر سکتے ہیں ایتھے اکٹھے ہوئے ہیں میں ہر دیوان وچ جس کو پہ جاواں بینتی کرتا ہوں جڑا شریر سنسار تو چلا گیا ان دے پیچھے سے کچھ بھی نہیں بھیج سکتے یہ ساڈا وڈا بھلیکھا ہوے گا جیسے یہ سوچیں گے کہ شاید جڑا شریر سنسار تو گیا ہے اور عالم کے سچکھنڈ درگاہ چھڈا یہ ایڈے وڈے جنگل کی چابی ساڈے کول نہیں ایتھے کس کر کے بیٹھے ہاں سانو یہ گل سمجھ آ جائے اساں پیوت ہے سانو یہ گل چیتے آ جائے کہ اسی بھی اتھے جانا ہے جتھے ساڈے ساتھی ساڈے نال وچرن والا چلا گیا ہے جنہ چر اسی جیوندے اتھے پھرنے ہاں سانو موت یاد نہیں جنہوں موت نہیں یاد انہوں پرمیشر نہیں یاد جنہوں پرمیشر نے جات صاحب آنگوں نے پرمیشر پہ پھولیاں ویاپن سب پہ انہوں نے جیون دی جڑی جیون چھلی ہو دکھاں وچ گر جانے او شریرک موت مرن تو پہلا مر جاندہ ہے جڑا پرمیشر تو وچھڑ جاندہ ہے کیوں پرمیشن تو وشنے نو انیک طرح کی مار ہے اے وین کیس کر کے کرنا جنہیں آپ جیوں دے بیٹھے ہیں جے اس موت نو سفلیاں کرنا ہے اس موت دے اس موت نو پیار کرنا ہے اس دی جاچ سکھنی ہے اس سفلا ہونا ہے پھر بڑا ضروری ہے پی آپ سبوں دے چرنی لگ کے جیون جیون ہے کیونکہ انہوں نے سہب سنبھال رہا ہے جنہاں چر سبگرو نو نہیں ملدا اونا چر تو جانا چو نہیں بہ سکتا پرکاش چو نہیں بہ سکتا ہنیرے وچ رہ جائیں گرو نو ملیا پرکاش ہے گرو نو ملیا چانا ہے جڑے گرو نو ملدے نے اونا واسطے موت دکھ نہیں ملے جی میں اتنا کہہ رہا ہوں جڑے گرو نو ملتے ہیں انہوں واسطے جنم تے موت اکو چیز ہے ان دے جنم نو کوئی فرق نہیں کیونکہ آئے نہیں ہوں دے حکم نال یہاں دے چلے بھی آپ ہوں دے حکم نال جانا ہے ایتھے کوئی یہ نہیں بھی سیف پوشتر قربانی فرمان کر دینے ہاربن مار جیوال نہ سکے گرو تو بنا کوئی مار نہیں سکتا کوئی جیوال نہیں سکتا ہر بنا مار جیوال نہ سکے ہوئے نچنت نسل ہوئے دیئے پلانا کیا سی ڈاکٹر نے ٹیکا غلط لاتا بندہ مر گیا نہیں وہ تو ایک نال آ گیا آئی سی گڈی تے جانا ایکسیڈنٹ ہو گیا بندہ مر گیا نہیں یار گڈی پتہ نہیں سو گیا اور اگلے بندے بلتی نہیں آئی سی جی اتنے ویکو بڑا بڑا حادثہ ہے یار بندہ بچ گیا کدی اس کھیل بھی سمجھ لو ایک چھوٹے جے حادثے مرتا ہے ایک بڑے بڑے حادثے ہو کے بچ جاتا ہے ان کا کارن ہے ہار بن مار دیوال نہ سکے گرو تو بنا سوا سمجھ نہیں کچھ ہوئے نہیں چنت نسل رہے بے فکر ہو کے رہو کسی میں دوست نہیں اے شریر بیمار ہو یار
ਇਹ ਸਰੀਰ ਨੂੰ ਰੋਗ ਲੱਗ ਗਿਆ ਹੈ ਮਨੁੱਖ ਇਸ ਸੰਸਾਰ ਤੋਂ ਚਲਾ ਗਿਆ ਇੱਕ ਪੁੱਤਰ ਨਾ ਕਰੋ ਨਾ ਕਰੋ ਇੱਕ ਠੀਕ ਪ੍ਰਕਿਰਿਆ ਹੈ ਪਰ ਜੇ ਮਨੁੱਖ ਜਿਉਂਦਾ ਹੈ ਤੇ ਪਰਮੇਸ਼ੁਰ ਨੂੰ ਨਹੀਂ ਅਰਾਧਦਾ ਸਾਹਿਬ ਨੇ ਪਿੱਛਲ ਰਾਤ ਨਾ ਜਾਗੇ ਜੀਵੰਦੜਾ ਮੋਏ ਆਂਦਾ ਤੂੰ ਜੀਵੰਦਾ ਮਰ ਗਿਆ ਜੇ ਤੂੰ ਉੱਠ ਕੇ ਆਪਣੇ ਗੁਰੂ ਨੂੰ ਨਹੀਂ ਧਿਆਇਆ ਯਾਦ ਰੱਖਿਓ ਇੱਕ ਭੁਰਖ ਨਾਗਮ ਤੇ ਬੈਠੇ ਹਾਂ ਪਰ ਉਸ ਤੋਂ ਪਹਿਲਾਂ ਉਹ ਮਨੁੱਖ ਮਰੇ ਨੇ ਜਿਹੜੇ ਪਰਮੇਸ਼ੁਰ ਨੂੰ ਉੱਠ ਕੇ ਨਹੀਂ ਧਿਆਉਂਦੇ ਉਹਨਾਂ ਦਾ ਭੁੱਖ ਪੈ ਗਿਆ ਉਹਨਾਂ ਦਾ ਭੁੱਖ ਪੈ ਗਿਆ ਜਿਨ੍ਹਾਂ ਨੇ ਆਪਣੇ ਪਰਮੇਸ਼ੁਰ ਨੂੰ ਨਹੀਂ ਅਰਾਧਿਆ ਆਪਣੇ ਗੁਰੂ ਨੂੰ ਨਹੀਂ ਅਰਾਧਿਆ ਤੇ ਜਿਹੜੇ ਪਰਮੇਸ਼ੁਰ ਨੂੰ ਅਰਾਧਦੇ ਨੇ ਉਹ ਮਰ ਕੇ ਵੀ ਨਹੀਂ ਮਰੇ ਉਹ ਸਦਾ ਹੀ ਮੁਸੀਬਤ ਨੇ ਉਹ ਨਹੀਂ ਮਰੇ ਅੱਜ ਵੀ ਉਹ ਸਦਾ ਰਹਿਣਗੇ ਕਿਉਂ ਉਹਨਾਂ ਸਹਿਬ ਸੇਵਿਆ ਜੀਵਤ ਸਹਿਬ ਸੇਵਿਓ ਆਪਣਾ ਚਲਤੇ ਰੱਖ ਚੀਤ ਜਿਨ੍ਹਾਂ ਆਪਣੇ ਗੁਰੂ ਨੂੰ ਜਿਉਂਦਿਆਂ ਮੰਨਿਆ ਤੇ ਮਰਦੇ ਵੀ ਆਪਣੀ ਜੀਵਾ ਤੇ ਆਪਣੇ ਗੁਰੂ ਦਾ ਨਾਂ ਰੱਖਿਆ ਉਹਨਾਂ ਦੀ ਕਿਆ ਬਾਤ ਹੈ ਗੁਰੂ ਮਿਲਦਾ ਤੇ ਹੋਮੇ ਦਾ ਨਾਸ ਹੁੰਦਾ ਗੁਰੂ ਨੂੰ ਮਿਲੇ ਬਗੈਰ ਹੋਮੇ ਦਾ ਨਾਸ ਨਹੀਂ ਹੋ ਸਕਦਾ ਜਬ ਕਛ ਪਾਵੇ ਤਬ ਗਰਭ ਕਰਦਾ ਹੈ ਇਹ ਹੰਕਾਰ ਆ ਜਾਂਦਾ ਮਾਇਆ ਦੇ ਤਬ ਰੋਣ ਲੱਗਦੇ ਇਸ ਅਵਸਥਾ ਤੋਂ ਬਾਹਰ ਕੌਣ ਹੈ ਜਿਹਨੂੰ ਗੁਰੂ ਮਿਲਿਆ ਗੁਰ ਲਾਗਾ ਤਬ ਜਾਣੀ ਹੈ ਕਿ ਟੈਮ ਹੁੰਦਾ ਤਾਪ ਗੁਰੂ ਮਿਲ ਗਏ ਸਾਰੇ ਤਾਪ ਉਤਰ ਗਏ ਇਹ ਰੋਗ ਹੋਮੇ ਹੰਕਾਰ ਦੇ ਰਹੇ ਖਤਮ ਹੋ ਗਿਆ ਗੁਰੂ ਨਹੀਂ ਨਾ ਮਿਲਿਆ ਇਹ ਤਾਪ ਸਦੇ ਟੱਪਦੇ ਰਹੇਗਾ ਦੇਖੀ ਜਿਹਨੂੰ ਬੁਖਾਰ ਜਿਹੜੇ ਪੀੜਾ ਤਪਦਾ ਨਾ ਜਿਹਨੂੰ ਗੁਰੂ ਨਾਲ ਮਿਲਿਆ ਉਹਨੂੰ ਜਰਾ ਕੋਈ ਧਿਆਨ ਨਾਲ ਵੇਖੋ ਇੱਕ ਹੋਰ ਵਕਤ ਜੇ ਜਿਹਨੂੰ ਹੋਮੇ ਹੰਕਾਰ ਚਿੰਬੜ ਜਾਏ ਉਹਨੂੰ ਮਹਿਸੂਸ ਨਹੀਂ ਹੁੰਦਾ ਵੀ ਚਿੰਬੜ ਗਿਆ ਉਹਨੂੰ ਨਹੀਂ ਲੱਗਦਾ ਉਹ ਆਪਣੇ ਰੰਗ ਚ ਆਨੰਦ ਹੁੰਦਾ ਉਹ ਸਮਝਦਾ ਮੈਂ ਠੀਕ ਹਾਂ ਮੈਂ ਇਹ ਬਾਕੀ ਸਾਰੇ ਮਿਲਣ ਨਹੀਂ ਠੀਕ ਇਹ ਵੀ ਕਦੋਂ ਬਖਸ਼ਿਸ਼ ਹੁੰਦੀ ਹੈ ਉਹ ਆਂਦੇ ਇਹ ਬਖਸ਼ਿਸ਼ ਉਦੋਂ ਹੁੰਦੀ ਹੈ ਜਦੋਂ ਗੁਰੂ ਮਿਲਦਾ ਹੈ ਗਿਆਨ ਅੰਜਣ ਗੁਰ ਦਿਆ ਗੁਰੂ ਸੁਰਮਾ ਪਾਉਂਦਾ ਗਿਆਨ ਦਾ ਫਿਰ ਪਤਾ ਲੱਗਦਾ ਹੈ ਵੀ ਮੇਰੀ ਅਵਸਥਾ ਕਿੱਥੇ ਆ ਅਗਿਆਨ ਅੰਧੇਰ ਵਿਨਾਸ਼ ਅਗਿਆਨ ਅੰਧੇਰ ਵਿਨਾਸ਼ ਆਂਦੇ ਹਨੇਰੇ ਦਾ ਨਾਸ਼ ਹੋ ਜਾਂਦਾ ਕਦੋਂ ਜਦੋਂ ਗੁਰੂ ਮਿਲਦਾ ਹੈ ਕਬੀਰ ਸਤਿਗੁਰ ਸੂਰਮੇ ਵਾਹਿਆ ਵਾਂਗ ਵੇਖ ਲਾਗਤ ਹੀ ਤੋਂ ਗਿਰ ਪਰਾ ਪਰਾ ਗਲੇ ਦੀ ਛੇਕ ਉਹਨੇ ਗਿਆਨ ਦੇ ਸੁਰਮੇ ਨੇ ਸਾਨੂੰ ਇਹ ਦੱਸਿਆ ਇਹ ਜੀਵਨ ਜੇ ਤੇ ਫੁੱਲ ਵਾਂਗੂ ਜਿਉਂਗਾ ਥੋੜ੍ਹੀ ਉਮਰ ਹੁੰਦੀ ਫੁੱਲ ਦੀ ਪਰ ਸੁਗੰਧੀ ਦਾਰ ਹੁੰਦਾ ਹੈ ਖੁਸ਼ਬੋ ਦੇ ਕੇ ਜਾਂਦਾ ਹੈ ਜੀਵਨ ਭਾਵੇਂ ਥੋੜ੍ਹਾ ਹੋਵੇ ਪਰ ਚੰਗਾ ਹੋਵੇ ਸਾਡੀ ਆਰਜ਼ਾ ਥੋੜ੍ਹੀ ਭਾਵੇਂ ਹੋਵੇ ਪਰ ਚੰਗੀ ਹੋਵੇ ਦੁਈ ਦਵੈਸ਼ ਤੋਂ ਈਰਖਾ ਲੜਾਈਆਂ ਤੋਂ ਲਾਂਭੇ ਰਹਿ ਕੇ ਸਿਮਰਨ ਤੇ ਭਜਨ ਵਾਲੀ ਸਾਡੀ ਜ਼ਿੰਦਗੀ ਹੋਵੇ ਤਾਂ ਜੋ ਜਦੋਂ ਸੰਸਾਰ ਤੋਂ ਜਾਈਏ ਤੇ ਅਸੀਂ ਇਹ ਮਾਣ ਤੇ ਫਖਰ ਮਹਿਸੂਸ ਕਰ ਸਕੀਏ ਤੇ ਲਾਹਾ ਕੌਣ ਲੈ ਕੇ ਜਾਂਦੇ ਨੇ ਜਿਨ੍ਹਾਂ ਦਾ ਮੁੱਖ ਗੁਰੂ ਵੱਲ ਹੁੰਦਾ ਹੈ ਤੇ ਜਿਨ੍ਹਾਂ ਦਾ ਮੁੱਖ ਗੁਰੂ ਵੱਲ ਹੁੰਦਾ ਹੈ ਉਹਨਾਂ ਨੂੰ ਗੁਰਮੁਖ ਕਹਿੰਦੇ ਨੇ ਤੇ ਸਾਹਿਬ ਦੀ ਬਾਣੀ ਆਉਂਦੀ ਹੈ ਗੁਰਮੁਖ ਲਾਹਾ ਲੈ ਗਏ ਗੁਰਮੁਖ ਲਾਹਾ
مانس راکھ نا اسی مٹی دے پتلے ہیں بندے ساڈا نا رکھیا چار دن سے کے پہنے ہیں چار دن دے پراؤنے ہیں بٹ بٹ بوں بیٹھا ودیک ودیک کھچ کھچ کے سمے نوں پورا کردے پئے ہاں آندے منک ساڈا نا رکھیا ہے پر جے سدگرو نوں مل لیا تے اے منکھا دے ہی سفل ہو گئی گر مل جج اچار سے گرو نوں مل کے جیون دا ڈھنگ سے گرمکھو اے گل یاد رکھن جوگے گرو تو بنا ساڈا جیون نہیں بن سکدا گرو تو بنا اسی اس دے وچ پرمان نہیں ہو سکدے سدگر جی آن نے سو شریر پروان ہوا کیڑا پروان ہوا جن سدگر سے وہ چیت لایا جن شریر دے وچ من گرو نوں دے دتا نا آندے سنسار تے آ کے پروان ہو جاندے نے انہاں دا آیا سفلا ہو جاندا انہاں دیاں گھڑیاں سفل ہو جاندیاں جانا اپنا سارے ہیں رہنا نہیں سب دی واری اپو اپنی سب دی واری واہ جانی ہے پر کچھ چنگا کر جائیے کچھ ودیا کر جائیے تے چنگا ودیا ادو ہو سکتا ہے جدو گرو نوں ملے ہوئی ہے بن گرو ملیا سی چنگا برا وچار سوچ کر ہی نہیں سکتے چنگا کی ہے تے ماڑا کی ہے چنگا ماڑے دے وچار جے کوئی کر سکتا ہے تے وہ گرمکھ تے جے گرو دے لڑ لگ گیا تے کوئی لاہا لے گیا وہ اس اس سنسار تے آ کے کٹی کر گیا جے ہردا گرو والا تے کدی نہیں ہو سکتا گرو تہاڈی باہ نہ پھڑے صاحب گرو ارجن دیو سچے پاتشاہ نے اپار بخشاں کیتیاں بڑے طرح کر کے دورے ارمبے بڑی بڑی تھاواں تے گئے سدگرو جی ترن تارن دے علاقے وچ کرپا کیتی کچھ کچھ سیوکاں دے نال درشن دیندے جا رہے سن تے جنہ چر اکھاں نہ ہون گرو کی پچھان نہیں ہوندی گرو دی پچھان ان دی کرپا نال ہی ہو سکتی ہے جس نگر وچ سدگرو جی ٹھہرے نا اس نگر کے لوکاں نوں یہ سی کوئی بادشاہ رہیش ہے کوئی پتہ نہیں کون ہے اج ساڈے نگر وچ آیا انہاں دا نظریہ صرف تے صرف دنیاوی کوئی بادشاہ دے روپ وچ سی کیونکہ انہوں نے اسے پتا بھی یہ سدگرو ہے اکال پورخ ہے گرو نانک کی گدی کا وارس ہے پر انہوں نے درشنوں میں ایک آنند سی ایک کشش سی جہاں لنگتا وہ کڑی کو درشن کرتا تو پھر اگے تر جاتا سدگرو جی اس نگر میں نہیں ٹھہرے اس نگر تو باہر ایک سنسان جگہ کے اتنے جا کے سدگرو ارجن دیو سچے پاتشاہ نے نواس کیا چونپڑا لایا سکھاں سمیت اتنے بیٹھ کے لگے پرمیشر نو یاد کر لگے پرمیشر نو پیاؤں گرو جتھے بھی جا رہے پڑا کر رہے گرو دا جتھے بھی چرن ہوئے جتھے جاہے بہے میرا سدگرو سو تھام سو آوا ہو پاگاں دی ترتی ہو جاندی ہے کیوں انہیں اتنے کرپا کر دینی ہوں گی جتھے ہو وہ کرپا کر دے چرن تل گئے پوجا آپ سن تھاپن سوا جتھے بابا پیر جتھے انہیں چرن تار دیتا وہ جگہ پوجن جو ہو گئی ہیں واسن پوجن جو ہو گئی وہ تھاما پوجن جو ہو گئی ہیں گرو ارجن دیو سچے پاتشاہ نے کرپا کیتی جدو پنڈ تو باہر جا کے نواس کیتا ٹھنڈ سی دھند سی چار سویرے قہر کوہرا مچیا سی دن ڈھاڈا پیا سی ڈبدا پیا سی دن ڈبدا پیا سی سچے پاتشاہ جی اتنے بیٹھے نے سکھ بھی بیٹھ گئے بھی رجائے تو آڈی تھی کی کرنا ہے تھی جانو لگے پھر اتنے بہ کے ماڑا پھر بڑے راہ کی لنگے کسی نے پوچھا بھی آؤ کوئی جل پانی کوئی سیوا کوئی چھت کوئی تھانوں کی تے تھان تھوڑا دے دیں گے کہ بہ جاؤ کریں نہیں لنگ دے گئے لنگ دے گئے
ਦੇਣ ਡੁੱਬਣ ਤੇ ਆਉਂਦੇ ਆ ਸਤਿਗੁਰ ਜੀ ਬੈਠੇ ਨੇ ਸਤਿਗੁਰ ਜੀ ਆਉਂ ਬੈਠੇ ਨੇ ਜਿਵੇਂ ਕਿਸੇ ਨੂੰ ਉਡੀਕਦੇ ਪਏ ਹੋ ਜਿਵੇਂ ਕਿਸੇ ਦਾ ਇੰਤਜ਼ਾਰ ਕਰ ਰਿਹਾ ਹੋਏ ਗੁਰੂ ਏਦਾਂ ਬੈਠੇ ਉਡੀਕਦੇ ਪਏ ਨੇ ਇਹ ਸੱਚ ਸਿੱਖ ਹੋਈਏ ਸਤਿਗੁਰ ਕੋਟ ਪੈਂਡਾ ਆ ਕੇ ਹੋਏ ਨੇ ਸਤਿਗੁਰੂ ਅੱਗੋਂ ਆ ਕੇ ਮਿਲਦਾ ਹੈ ਪਰ ਉਦੋਂ ਮਿਲਦਾ ਹੈ ਜਦੋਂ ਉਹਦੀਆਂ ਵਿਚਾਰਾਂ ਨਾਲ ਤੁਹਾਡੀਆਂ ਵਿਚਾਰਾਂ ਰਲ ਜਾਣਗੀਆਂ ਉਹਦੇ ਹੁਕਮ ਦੇ ਤੁਸੀਂ ਪ੍ਰਬੰਧ ਹੋ ਜਾਓਗੇ ਜਦੋਂ ਦੀ ਕਾਰ ਵਾਲੇ ਹੋ ਜਾਓਗੇ ਮੈਂ ਸ਼ਾਇਦ ਅੱਜ ਸਵੇਰੇ ਵੀ ਅਰਜ਼ੀ ਕੀਤੀ ਸੀ ਬਾਣੀ ਨਾਲ ਨਹੀਂ ਜ਼ਰੂਰੀ ਹੈ ਬਾਣਾ ਰਹਿਤ ਜ਼ਰੂਰੀ ਹੈ ਪਰ ਜੋ ਕਹਿ ਦੇਵੇ ਜੇ ਉਸ ਸ਼ਬਦ ਦੀ ਕਮਾਈ ਕਰ ਲਈ ਫਿਰ ਤੇਰੇ ਵਰਗਾ ਗੁਰਮੁਖ ਕੋਈ ਨਹੀਂ ਫਿਰ ਤੇਰੇ ਵਰਗਾ ਸਿੱਖ ਕੋਈ ਨਹੀਂ ਤੇਰਾ ਗੁਰੂ ਨਾਲ ਰਿਸ਼ਤਾ ਹੁਕਮ ਮੰਨਣ ਦਾ ਸਾਡੀ ਗੁਰੂ ਦੇ ਨਾਲ ਸਾਂਝ ਬਚਣ ਦੀ ਉਪਦੇਸ਼ ਦੀ ਗੁਰੂ ਹੁਕਮ ਕਰੇ ਅਸੀਂ ਮੰਨ ਲਈਏ ਇਹੀ ਸਾਡੀ ਸਿੱਖੀ ਹੈ ਇਹ ਨਹੀਂ ਵੀ ਗੁਰੂ ਨੂੰ ਮੱਥਾ ਟੇਕ ਲਿਆ ਉਹ ਸਾਨੂੰ ਕੁਝ ਕਹੇ ਅਸੀਂ ਕੁਝ ਕਰੀਏ ਕਹੋ ਕਸਾਈ ਮਿਲੀਏ ਕਿ ਯੋਗ ਵਰਜਿਤ ਇਸ ਹੋਏ ਉਹ ਕੁਝ ਹੋਰ ਕਹਿੰਦਾ ਅਸੀਂ ਕੁਝ ਹੋਰ ਕਰਦੇ ਹਾਂ ਉਹਦਾ ਪੈਂਡਾ ਦੂਰ ਦਾ ਵੀਰ ਏਦਾਂ ਤੁਰੇਗਾ ਤੇ ਨਹੀਂ ਮਿਲਿਆ ਜਾਣਾ ਆਂਦੇ ਫਿਰ ਕਿਵੇਂ ਮਿਲੇਗਾ ਹੁਕਮ ਮੰਨਿਆ ਹੋਵੇ ਪ੍ਰਵਾਨ ਹੁਕਮ ਮੰਨ ਲਿਆ ਤੇ ਫਿਰ ਉਹਨੂੰ ਪ੍ਰਵਾਨ ਹੋਵੇ ਥੜੇ ਟਵਾ ਤੇ ਬਣਾ ਤੇ ਪਰ ਜਿਹੜਾ ਥੜਾ ਪ੍ਰਵਾਨ ਹੋਵੇ ਹੁਕਮ ਮੰਨ ਲਏ ਸਵਾਲ ਨਾਲ ਵੀ ਉਹਨੂੰ ਤੇਰਾ ਹੁਕਮ ਮੰਨਿਆ ਪ੍ਰਵਾਨ ਵੀ ਹੋ ਜਾ ਰੋਂਦੇ ਦਿਲ ਨਾਲ ਨਾ ਮੰਨੀ ਪ੍ਰਵਾਨ ਨਹੀਂ ਹੋਣਾ ਹੁਕਮ ਮੰਨਿਆ ਫਿਰ ਕਹਿੰਦੇ ਹੋ ਹੈ ਪ੍ਰਵਾਨ ਤਾਂ ਖਸਮੇ ਕਾ ਮਾਲ ਪਾਇਆ ਫਿਰ ਤੈਨੂੰ ਖਸਮ ਦਾ ਘਰ ਮਿਲ ਜਾਏਗਾ ਪਰ ਜਦੋਂ ਤੂੰ ਖਸਮ ਦੀ ਰਜ਼ਾ ਚ ਰਾਜੀ ਹੋ ਜਾਏਗਾ ਤਾਰ ਦੇਣਗੇ ਸਾਨੂੰ ਬਚਨ ਬੁਰਾ ਦੇ ਤਾਰ ਦੇਣਗੇ
ਉਹਨੇ ਤੈਨੂੰ ਬੰਨੇ ਲਾਉਣਾ ਜਪਜੀ ਸਾਹਿਬ ਸਾਰੇ ਪੜ੍ਹਦੇ ਹੋਵੋ ਜੀ ਇਹ ਨਹੀਂ ਹੋ ਸਕਦਾ ਤੁਸੀਂ ਜਪਜੀ ਸਾਹਿਬ ਨਾਮ ਪੜ੍ਹਦੇ ਹੋ ਕਿਉਂਕਿ ਸਿੱਖਾਂ ਦੇ ਬੱਚੇ ਬੈਠੇ ਪੜ੍ਹਦੇ ਹੋਣਗੇ ਤੇ ਉਹਦੇ ਵਿੱਚ ਸਾਹਿਬ ਲਿਖਦੇ ਨੇ ਕਿਵਸ ਕਿਆਰਾ ਹੋਈਆ ਹਾਂ ਕਿਵਸ ਕਿਆਰਾ ਹੋਈਆ ਕਿਵ ਕੂੜਾ ਤੁੱਟੈ ਪਾਲ ਆਂਦੇ ਦੱਸ ਬਾਬਾ ਸੱਚੇ ਕਿਵੇਂ ਹੋਵਾਂਗੇ ਤੇਰੀ ਦਰਗਾਹ ਵਿੱਚ ਕਿਵ ਸਚਿਆਰਾ ਹੋਈਏ ਉਹ ਸੱਚੇ ਕਿਵੇਂ ਹੋਈਏ ਅਸੀਂ ਕਿਵ ਕੂੜਾ ਟੁੱਟੈ ਪਾਲ ਤੇ ਕੂੜ ਦੀ ਕੰਨ ਕਿਵੇਂ ਟੁੱਟੇਗੀ ਪਾਲ ਨਾ ਕੰਨ ਦਾ ਕਿਵ ਸਚਿਆਰਾ ਹੋਈਆ ਕਿ ਕੂੜਾ ਟੁੱਟੈ ਪਾਲ ਕਿਵੇਂ ਸੱਚੇ ਹੋਈਏ ਤੇ ਕਿਵੇਂ ਕੂੜ ਦੀ ਕੰਨ ਟੁੱਟੇਗੀ ਤੇ ਸਹਿਬ ਨੇ ਕੋਈ ਜਵਾਬ ਦਿੱਤਾ ਹੁਕਮ ਰਜਾਈ ਚੱਲਣਾ ਇੱਕ ਕੰਮ ਕਰ ਲਓ ਜੋ ਹੁਕਮ ਕਰਦਾ ਉਹਦੇ ਵਿੱਚ ਚੱਲੀ ਜਾਓ ਤੁਹਾਨੂੰ ਕੋਈ ਜੋਰ ਲਾਉਣ ਦੀ ਲੋੜ ਨਹੀਂ ਮਿਹਨਤ ਕਰਨਾ ਉਹ ਕਰਨਾ ਪਾਗਲਾ ਨਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਆਂਦੇ ਸੁਣ ਲੈ ਮੈਂ ਤੇਰੇ ਨਾਲ ਤੈਨੂੰ ਨਾਲ ਹੀ ਦੱਸ ਦੇਣਾ ਹੁਕਮ ਦੀ ਕੜੀ ਵਿੱਚ ਆ ਜਾ ਜਿਹੜੇ ਹੁਕਮ ਦੇ ਚਾਰ ਗਏ ਉਹ ਤਰ ਗਏ ਖੜੇ ਬਣਵਾ ਤੇ ਖੜੇ ਧਵਾ ਤੇ ਕਦੀ ਵੇਖਿਆ ਜੇ ਤੁਹਾਡਾ ਨੌਕਰ ਕਦੀ ਸਾਹਿਬ ਬੰਦਾ ਵੇਖਿਆ ਜੇ ਤੁਹਾਡਾ ਚਾਕਰ ਹੋਵੇ ਕਦੀ ਸਾਹਿਬ ਬੰਦਾ ਵੇਖਿਆ ਜੇ ਇਹ ਦਰਬਾਰ ਦੀ ਵਿਸ਼ੇਸ਼ਤਾ ਹੈ ਮੇਰੇ ਗੁਰੂ ਦੇ ਘਰ ਸੇਵਕ ਆਇਆ ਤੇ ਉਹ ਮਾਲਕ ਬਣਿਆ ਕਿਉਂ ਬਣਿਆ ਹੁਕਮ ਮੰਨਿਆ ਹੋਵੇ ਸਾਡਾ ਜੀਵਨ ਹੁਕਮ ਵਿੱਚ ਹੁਕਮ ਆਵੇ ਹੁਕਮ ਆਇਆ ਹੁਕਮ ਚਲੇ ਜਾਣਾ ਹੁਕਮ ਚ ਰਹੀਏ ਇੱਕ ਗੱਲ ਹੋਰ ਜੇ ਸਮੇਂ ਦੇ ਬਣਿਆ ਸਮੇਂ ਚ ਖਤਮ ਹੋਣਾ ਜਨਮ ਸਮੇਂ ਚ ਹੁੰਦਾ ਨਾ ਤੇ ਖਤਮ ਵੀ ਸਮੇਂ ਚ ਹੋਣਾ ਆਏ ਵੀ ਹੁਕਮ ਵਿੱਚ ਆ ਤੇ ਜਾਵਾਂਗੇ ਵੀ ਹੁਕਮ ਵਿੱਚ ਜੰਮਣ ਮਰਨਾ ਹੁਕਮ ਹੈ ਪਾਣਾ ਆਵੇ ਜਾਏ ਹਾਂਜੀ ਹੁਕਮ ਵਿੱਚ ਹੀ ਆਇਆ ਹੁਕਮ ਵਿੱਚ ਚਲਾ ਜਾ ਤੇ ਜਿਹਨੇ ਹੁਕਮ ਮੰਨ ਲਿਆ ਉਹਨੇ ਖੁਸ਼ੀਆਂ ਲੈ ਲਈਆਂ ਬੜਾ ਔਖਾ ਜੇ ਹੁਕਮ ਮੰਨਣਾ ਕਿਰਪਾ ਬਖਸ਼ਿਸ਼ ਹੋਵੇ ਤੇ ਫੇਰ ਮੈਂ ਬੜੀ ਵਾਰ ਇਹ ਪ੍ਰਸੰਗ ਸੁਣਾਇਆ ਕਿ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ ਸੀ ਸਿੱਖ ਉਹਨੇ ਆ ਕੇ ਚਰਨਾਂ ਦਾ ਨਮਸਕਾਰ ਕੀਤੀ ਤੇ ਆਖਿਆ ਉਪਦੇਸ਼ ਬਖਸ਼ ਦਿਓ ਮੈਨੂੰ ਹੁਕਮ ਦਿਓ ਆਪਣੇ ਬੁਖਾਰ ਦੇ ਉੱਤੇ ਜਿਹੜਾ ਕਿਰਪਾ ਕਰ ਦਿਓ ਕੋਈ ਉਪਦੇਸ਼ ਦਿਓ ਤੁਹਾਡੇ ਸਿੱਖਾਂ ਮੈਂ ਬੜੀ ਵਾਰ ਅਰਜ ਕੀਤੀ ਹੈ ਪਹਿਲਾਂ ਗੁਰੂ ਕਿਤੇ ਇੱਕ ਵਾਰਾਂ ਦਾ ਦੋ ਵਾਰਾਂ ਮਿਲਦਾ ਸੀ ਅੱਗੇ ਨਿਕਲ ਜਾਣਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਮੈਂ ਗੱਲ ਕਰਾਂ ਜੇ ਇੱਕ ਵਾਰ ਮਿਲੇ ਨਾ ਹਾਂ ਜੇ ਇੱਕ ਵਾਰ ਮਿਲੇ ਨਾ ਇੱਕ ਵਾਰ ਤੇ ਫਿਰ ਪਤਾ ਨਹੀਂ ਕਦੋਂ ਮਿਲਣਾ ਹੈ ਇਹ ਥੋੜਾ ਸੀ ਵੀ ਰੋਜ਼ ਇਧਰੋਂ ਮਿਲ ਗਏ ਰੋਜ਼ ਇਧਰੋਂ ਮਿਲ ਗਏ ਟੀਵੀ ਤੇ ਵੇਖ ਲੈ ਮੋਬਾਈਲ ਤੇ ਵੇਖ ਲੈ ਗੁਰਦੁਆਰੇ ਗਏ ਉੱਥੇ ਦਰਸ਼ਨ ਕਰ ਲੈ ਇਧਰੋਂ ਦਰਸ਼ਨ ਕਰ ਲੈ ਅੱਗੇ ਪਿੱਛੇ ਗੁਰੂ ਹੀ ਗੁਰੂ ਗੁਰੂ ਇੱਕ ਵਾਰ ਮਿਲਦਾ ਸੀ ਤੇ ਜਿਹਨੂੰ ਮਿਲਦਾ ਸੀ ਸਿੱਖ ਸੰਪੂਰਨ ਸਾਰੀ ਉਮਰ ਉਹਦੀ ਕਮਾਈ ਕਰਦਾ ਸੀ ਸਾਰੀ ਜ਼ਿੰਦਗੀ ਕਮਾਈ ਕਰਦਾ ਸੀ ਗੁਰੂ ਨਾਨਕ ਦੇ ਪਾਤਸ਼ਾਹ ਇੱਕ ਨਾ ਉਪਦੇਸ਼ ਦੇ ਜਾਂਦੇ ਸਨ ਸਿੱਖ ਸਾਰੀ ਜ਼ਿੰਦਗੀ ਉਸ ਉਪਦੇਸ਼ ਦੀ ਪਾਲਣਾ ਕਰਦਾ ਸੀ ਅੱਜ ਰੋਜ਼ ਉਪਦੇਸ਼ ਆਉਂਦਾ ਤੇ ਰੋਜ਼ ਗਲਤੀਆਂ ਕਰਦੀਆਂ ਜੇ ਮੈਂ ਇੱਦਾਂ ਕਹਿਣਾ ਜ਼ਿਆਦਾ ਸੌਖਾ ਹੋਵੇਗਾ ਉਦੋਂ ਲੋਕ ਸੁਣਦੇ ਘੱਟ ਸਨ ਤੇ ਮੰਨਦੇ ਜ਼ਿਆਦਾ ਸਨ ਸੁਣਦੇ ਘੱਟ ਸਨ ਤੇ ਮੰਨਦਾ ਉਹਨਾਂ ਦਾ ਹੁਕਮ ਮੰਨਣ 'ਚ ਜ਼ਿਆਦਾ ਸਨ ਅੱਜ ਸੁਣਦੇ ਬਹੁਤ ਕੁਛ ਹਨ ਮਾਫ ਕਰਨਾ ਮੰਨਦੇ ਬਹੁਤ ਘੱਟ ਨਾ ਮਾਤਰ ਮਹਾਰਾਜ ਦਾ ਚਾਹਤੇ ਸਿੱਖਾਂ ਦੇ ਪੁੱਤਰ ਬੈਠੇ ਹੋ ਸਿੱਖਾਂ ਦੀ ਮੈਂ ਗੱਲ ਕੀ ਕਰਾਂ ਕੋਈ ਹਿੰਦੂ ਹੈ ਕੋਈ ਮੁਸਲਮਾਨ ਹੈ ਕੋਈ ਈਸਾਈ ਹੈ ਸਭ ਨੂੰ ਹੁਕਮ ਹੈ ਨਾ ਵੀ ਪਰਮੇਸ਼ਰ ਨੂੰ ਸਵੇਰੇ ਉੱਠ ਕੇ ਆਰਾਧ ਹੋ ਜੇ ਚਾਬੀ ਮਾਰੀਏ ਤੇ ਮੈਨੂੰ ਨਹੀਂ ਲੱਗਦਾ ਕਿ ਸਵੇਰ ਬਿੱਲਾ ਛੱਡਦਾ ਹੋਇਆ ਉਹ ਆਉਂਦਾ ਮੈਂ ਸੁੱਖ ਵੰਡਣਾ ਲੈਣਾ ਮੂਲਾ ਕੀੜ ਜਦੋਂ ਗਿਆ ਨਾ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਵਿੱਚ ਕਰਤਾਰਪੁਰ ਵਿੱਚ ਹੀ ਉਹਨੇ ਜਾ ਕੇ ਸਾਹਿਬ ਨੂੰ ਅਰਜ਼ ਕੀਤੀ ਮੂਲੇ ਕੀੜ ਨੇ ਸੱਚੇ ਪਾਤਸ਼ਾਹ ਬ੍ਰਿੰਦਵਾਜ ਕਿਰਪਾ ਕਰੋ ਮੇਰੇ ਮੈਨੂੰ ਨਾਮ ਦੀ ਦਾਤ ਬਖਸ਼ੋ ਬਾਬੂ ਆਖਿਆ ਲੈ ਕਰੋ ਕਰਦੇ ਹੋ ਮੰਤਰ ਜਦੋਂ ਗੁਰਮੰਤਰ ਦਿੱਤਾ ਤੇ ਉਪਦੇਸ਼ ਦਿੱਤਾ ਅਤੇ ਝੰਡੇ ਉਹ ਭਵਾ ਜਿਹੜਾ ਤੇਰੇ ਘਰ ਆ ਜਾਂਦੀ ਸੇਵਾ ਕਰੀ ਉਪਦੇਸ਼ ਦਿੱਤਾ ਸਿੱਖ ਨੂੰ ਗੁਰੂ ਦਾ ਰੂਪ ਜਾਣੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਦਿੱਤਾ ਸਿੱਖ ਨੂੰ ਗੁਰੂ ਦਾ ਰੂਪ ਜਾਣੀ ਸਤਿਕਾਰ ਕਰੀ ਆਪਣੀ ਕਿਰਤ ਵਿੱਚੋਂ ਦਾਨ ਕਰੀ ਭਾਈ ਗੁਰਦਾਸ ਜੀ ਵੀ ਲਿਖਦੇ ਨੇ ਕਿਰਤ ਵਿਰਤ ਕਰ ਧਰਮ ਦੀ ਗੁਰਸਿੱਖਾਂ ਨੂੰ ਜਾਇ ਵਰਤਨ ਦਾ ਸਿੱਖ ਦਾ ਫਰਜ਼ ਉਹ ਆਪਣੀ ਕਿਰਤ ਸੱਚੀ ਕਰੇ ਉਸ ਸੱਚੀ ਕਿਰਤ ਨੂੰ ਫਿਰ ਆ ਕੇ ਦਾਨ ਕਰੇ ਗੁਰਸਿੱਖਾਂ ਨੂੰ ਸ਼ਿਕਾਇਤ ਹੈ
ਸਿੱਖਾਂ ਦੇ ਮੁਖ ਵਿੱਚ ਪਾ ਕੇ ਦਸਵੰਦ ਉਰਾਈਆਂ ਕੱਢ ਕੇ ਪਿੱਛੋਂ ਬਚਿਆ ਆਪ ਖਵੰਦਾ ਜਿਹੜਾ ਬੱਚਾ ਹੈ ਉਹ ਆਪਣੇ ਬੱਚਿਆਂ ਨੂੰ ਖਵਾਏ ਤੇ ਫਿਰ ਆਪ ਕਰੇ ਕਿ ਆ ਕਰ ਇਹਨੂੰ ਕਿਰਤ ਮੰਨਿਆ ਮੈਂ ਇਹ ਵੀ ਕਿਰਤ ਨਹੀਂ ਮੰਨਦਾ ਵੀ ਬੜੀ ਕਿਰਤ ਸੱਚੀ ਕਰਕੇ ਤੇ ਗੁਰੂ ਕੀ ਗੋਲਕ ਚ ਨਾ ਪਾਏ ਉਹਦੀ ਕਿਰਤ ਨਹੀਂ ਸੱਚੀ ਮੰਨਦਾ ਬੜੀ ਕਿਰਤ ਸੱਚੀ ਕਰਕੇ ਮੈਂ ਕਿਹਾ ਠੱਗੀ ਨਹੀਂ ਕੀਤੀ ਠੌਰੀ ਨਹੀਂ ਕੀਤੀ ਤੇ ਦਾਨ ਰੁਪਈਆ ਨਾ ਕੀਤਾ ਹੋਏ ਤੇ ਵੀ ਠੱਗੀ ਤੂੰ ਉਹਦਾ ਹੱਕ ਨਹੀਂ ਕੱਢਿਆ ਜਿਹੜਾ ਹੱਕ ਤੇਰੇ ਖਜ਼ਾਨੇ 'ਚ ਗੁਰੂ ਨੇ ਪਾ ਕੇ ਕੱਢਿਆ ਉਹਦੀ ਉਹਦਾ ਕਿਰਤ ਪਾ ਸਾਧਨਾ ਕਿਹਾ ਕਿ ਤੁਸੀਂ ਦੇਵੋ ਆਇਆ ਗਿਆ ਨਹੀਂ ਸੇਵਾ ਕਰੀ ਮੈਂ ਛੇਤੀ ਗੱਲ ਮੁਕਾਉਣਾ ਜਦੋਂ ਮੂਲੇ ਪੀਰ ਦੇ ਘਰ ਲੋਕ ਆਉਣ ਲੱਗੇ ਇਹਨੇ ਲੰਗਰ ਲਾ ਦਿੱਤੇ ਸੇਵਾ ਚੱਲੀ ਪੈਲ ਚੱਲੀ ਜਿਹੜਾ ਆਵੇ ਉਹਨੂੰ ਪ੍ਰਸ਼ਾਦਾ ਛਕਾਵੇ ਕਰੇ ਸੁਣਨ ਵਾਲੀ ਗੱਲ ਜੇ ਮੈਂ ਜੇ ਕੀਤੀ ਵੀ ਹੁਕਮ ਮੰਨਣਾ ਬੜਾ ਔਖਾ ਹੋ ਕੇ ਤੇ ਫਿਰ ਸਿੱਖ ਬਣਿਆ ਜਾਂਦਾ ਕੱਪੜੇ ਪਾਲੇ ਦਾੜਾ ਰੱਖ ਲਿਆ ਮਾਲਾ ਪਾਲੀ ਚੰਗਾ ਠੋਕ ਗਈਆਂ ਬੱਲਾ ਬੱਲਾ ਮੇਰੇ ਵਰਗਾ ਸਿੱਖ ਕੋਈ ਨਹੀਂ ਬਾਹਰ ਦਿਸੈ ਬੋਰਡ ਲਾਇਆ ਹੋਵੇ
لیاؤ جس دکان وچ تہانوں سونے چاندی دے اور سکھو تواڈے پہراوے تے تواڈے بانی تے تواڈی سکھی آندی ہے تواڈے کول او وسط ملے گی جڑی سنسار دے کسے منک کول نہ ملے پر جے تواڈے کول کوئی آوے تے تواڈے کول گرو نانک دیو دی وسط نہ ہوے تے اس دکان ورگے ہو جندے باہر تے چاندی سونا لکھیا ہوے تے اندر مٹی دے بھانڈے وی نہ ملے تے پھر کی حالات ہو گئے اس دکان دی دو چار دن ویکھن گے مڑ کے لوگ پٹے مار کے تے بول وی توڑن گے تے دکان وی بھنن گے وی ہے وچ ککھ نہیں تے جھوٹ دا پسارا رکھیا ہے اتھے پیش دکھاوے جگت کو لوگوں کو بس کین میں بڑی بار ارج کیتی ہے لوگ پنڈے تے سوا مار لیندے نا انہاں دا کوئی ریتی ہے اون دی کوئی کارن ہے سوا مارن دا کارن ہوندا ہے وی اے کام کرودھ لوبھ موہ ہنکار تو کتے لنگ گیا ہے سوا کدو بنتی ہے جدو اگ بج جائے دربار راس مل کے سادھو آ کے بہ گیا پیچھے سترا جی بیٹھے سن نے تھوڑا کیرتن ہوں پیا تھوڑا کو ٹائم ویکیا چونڈی بڑھ دیتی ان لک جدو چونڈی وڈی نا تو انہیں اوں کر کے ویکیا بھی کی گل ہے وہ چپ کر کے بہ گیا تھوڑے چیر پیچھے پھر چونڈی بڑھ دیتی نہیں نہیں گئی وہ تیرا پریم نہیں گیا سکھی نہیں اے سنسار تو چلا جانا تیرا شریر اتو رہ جانا یہ نہیں جانا کنہیں نال جانا چنگے کرما نے تیرے نال جانا ہے جیڑی جوت تو لے کے آیا نا سنسار تے کیوں پنجاں تتاں دا شریر بنیا ہے وہ اس دھرتی تے موجود ہیں پنجے تت جیڑے پانچ تت اس دھرتی تے موجود نے اے شریر انہاں پنجاں تتاں چ سما جائے گا دودھ وچ جوت رکھی تاں تو جگ میں آیا وہ جیڑی تیرے شریر وچ جوت رکھی ہے وہ سچ کھڑ جاوے گی من جوت سروپ ہے اپنا مول پچھان چیتا کر جتھوں آیا اتھے چلے جانا اے شریر نے نہیں جانا یہ نہیں اتھے رہ جانا اس کر کے اندر نوں جڑیاں اندر دیاں چیزاں نے نا اندر لے پاسے انہاں نال شبھ کر اے جڑے اندر دی جوت شبھ کرے گی نا جدوں اندر دی جوت شبھ کرے گی اے پاک ہو کے اتھے جائے گی ہن شنکا وادی آندا ہے تسی آندے ہو سچ کھن ڈنڈے پینے نے کرم تو اتنے شریر کر لیا ہے شریر اتنے ماڑا کر لیا ہے تو جہی جوت جائے گی انہوں سزا لگے گی تو بالکل دنیا داری کا ڈھنگ جی جیسے ٹرک ڈرائیور بس ڈرائیور کار ڈرائیور سکوٹر موٹر سائیکل کا ڈرائیور جب چلا ہوگی تو ایکسیڈنٹ ہو جائے ساتھ اتنے ہی کھڑا رہتا جب چلا چوک کے لے جاتے ہیں بھی آ جا اٹھو کے جسے آخیا بھی ٹرک فڑو بھی ٹرک آ ٹرک نے غلطی کرتی ڈرائیور کا نام ہوتا ہے جہی تیرے اندر جو پہ نا اندر تو کام لے یہ سجاوا یہ ڈالو بھوگے گی جا کے گرو کے دربار میں لکھا رب منگے گا تو دینا پوے گا گرو کے اپدیش کے چلن کا ملا کیڑا کا اپدیش دیو سادرا کیا آیا کی سیوا کری انہیں گھر پھر لنگر لا دیتا جہاں آئے ان کی سیوا کرے ٹہل کرے آئے گئے کسی نہیں پڑی گرو کا سکھ گرو کا روپ جانے گرو کا روپ جان کے انہیں سیوا کرتا ہے رتی دودھ نہیں کرتا اندر کارے پا گیا تو وہ بچارا پانا پونا بابا پایا سی ماڑا مولا چنگی ٹھو کے دیا جب جا کے بیٹھا نا انہیں آخیا سنت آ گیا میں پرشادا چکاوا سنتا نے سنت رات رہنا سی انہیں دوپہرے کتھا کیتی لوگ آئے کتھا بڑی سندر کیتی لوگ موہت ہو گئے بلے بلے کتا سونا بولتا ہے بات کیا کیتی میٹھی جبان ایڈی چنگی کتھا ایڈی سندر کتھا بڑی کرپا ہے یاد رکھیو بہت سارے لفظ سارے پرچارکوں نے سنگوں کتے ہوئے
ਥੱਲੇ ਨਹੀਂ ਹੁੰਦੇ ਉਹੀ ਗੱਲ ਹੈ ਨਾ ਉਹ ਆਂਦਾ ਬਤਾਉਣਾ ਖਾਇਆ ਕਰੋ ਸੁਣੀ ਦੇ ਨਾ ਆਂਦਾ ਬਤਾਉਂ ਬਿਲਕੁਲ ਨਾ ਖਾਇਆ ਕਰੋ ਬਤਾਉਣੇ ਚੰਗੇ ਹੁੰਦੇ ਬਤਾਉਆਂ ਦੀ ਬਣਾਵਟ ਮਾਸ ਵਰਗੀ ਹੁੰਦੀ ਹੈ ਇਸ ਕਰਕੇ ਬਤਾਉਂ ਨਹੀਂ ਖਾਣੇ ਤੇ ਘਰ ਗਿਆ ਤੇ ਘਰ ਵਾਲੇ ਨੂੰ ਆਂਦਾ ਬਤਾਉਂ ਕਿੱਥੇ ਮੈਂ ਤੈਨੂੰ ਦੇ ਕੇ ਗਿਆ ਨਿੱਕੇ ਨਿੱਕੇ ਪ੍ਰਚਾਰਕ ਉਹ ਆਂਦਾ ਜੀ ਤੁਸੀਂ ਉੱਥੇ ਸਟੇਜ ਤੇ ਆਖਣ ਡਿਆ ਸੀ ਮੈਂ ਬਤਾਉਂ ਨਹੀਂ ਖਾਈ ਦੇ ਮੈਂ ਸੁੱਟ ਦਿੱਤੇ ਆਂਦਾ ਚੱਲੀ ਉਹਦੇ ਲੋਕਾਂ ਵਾਸਤੇ ਸੀ ਆਪਾਂ ਤੇ ਖਾ ਲੈਣੇ ਸੰਗ ਉੱਤੇ ਦੀ ਆਂਦਾ ਥੱਲੇ ਕਹੀ ਕੀ ਗੱਲ ਜਿਹੜਾ ਕਥਾ ਕੀਰਤਨ ਕਰਦਾ ਸੀ ਨਾ ਜਿਹੜਾ ਆਂਦਾ ਸੀ ਮਾਇਆ ਤੋਂ ਨਗਲੇ ਪ੍ਰਭੋ ਤੇ ਮੂਲੇ ਕੀੜ ਦੇ ਘਰ ਬਹਿ ਕੇ ਕਥਾ ਕੀਤੀ ਵੀ ਮਾਇਆ ਤੋਂ ਨਗਲੇ ਪ੍ਰਭੋ ਬਚ ਕੇ ਰਹੋ ਉਹਦੀ ਨਜ਼ਰ ਮੂਲੇ ਕੀੜ ਦੀ ਘਰ ਦੀ ਦੇ ਗਹਿਣਿਆਂ ਦੇ ਚਲੀ ਗਈ ਛਾਪਾਂ ਛੁਪਾਂ ਕੜੇ ਕੁੜੇ ਵਾਹਵਾ ਪਾਏ ਸਨ ਮਨ ਚ ਆਇਆ ਵੀ ਜੇਕਰ ਸਾਰਾ ਕੱਠਾ ਮਿਲ ਜਾਇਆ ਤੇ ਜੀਵਨ ਸੌਖਾ ਹੋ ਜਾਏਗਾ ਜਦੋਂ ਸਾਰੇ ਸੌਂਦੇ ਨਾ ਤੇ ਇਹਨੇ ਉੱਠ ਕੇ ਉਸ ਬੀਬੀ ਦੇ ਗਹਿਣੇ ਚੋਰੀ ਕਰ ਲਏ ਵਿਚਾਰੀ ਲਾਹ ਕੇ ਸੁੱਤੀ ਸੀ ਆਲੀ ਚ ਰੱਖੀ ਸੀ ਉਹਨੇ ਜਦੋਂ ਉਹਨੇ ਉਹ ਗਹਿਣੇ ਚੁੱਕੇ ਤੇ ਚੁੱਕ ਕੇ ਲੱਗਾ ਨਾ ਤੁਰਨ ਤੇ ਮੂਲਾ ਕੀੜ ਉੱਠ ਬੈਠਾ ਉਹ ਆਂਦਾ ਭਗਤ ਜੀ ਕਿੱਥੇ ਚੱਲੇ ਹੋ ਆਉਂਦਾ ਜੰਗਲ ਚੱਲਾਂ ਮੈਦਾਨ ਚੱਲਾਂ ਬਾਹਰ ਖੇਤਾਂ ਚ ਉਹਨਾਂ ਆਖਿਆ ਅੱਧੀ ਰਾਤ ਇੰਨਾ ਹਨੇਰਾ ਤੇ ਅੱਧੀ ਰਾਤ ਤੁਸੀਂ ਮੈਦਾਨੇ ਜਾਓਗੇ ਕੋਈ ਸੱਪ ਲੜ ਜਾਏਗਾ ਤੇ ਕੀ ਕਰਾਂਗੇ ਉਹ ਆਉਂਦਾ ਨਹੀਂ ਨਹੀਂ ਕੋਈ ਨਹੀਂ ਡਰ ਮੈਂ ਚਲਾ ਜਾਵਾਂ ਤੇ ਕੱਚ ਵਿੱਚ ਹੋਰ ਗਹਿਣੇ ਲੁਕਾਏ ਸਨ ਜਿਹੜੇ ਬੀਬੀ ਨੇ ਚੋਰੀ ਚੁੱਕੇ ਸਨ ਤੇ ਉੱਤੇ ਚਾਦਰਾਂ ਕਰਕੇ ਲਈ ਆਉਂਦਾ ਨਹੀਂ ਨਹੀਂ ਕੋਈ ਨਹੀਂ ਮੈਨੂੰ ਜਾਣ ਦਿਓ ਮੁੱਲਾ ਕੇ ਜਾਂਦਾ ਨਾ ਵੀਰ ਜਾਣ ਮੈਂ ਤੇਰੇ ਨਾਲ ਚੱਲਣਾ ਇੱਥੇ ਨੇੜੇ ਕਿਤੇ ਤੂੰ ਆਪਣੇ ਯੋਗ ਕਿਰਿਆ ਸੋਚ ਨਹੀਂ ਸੋਚ ਰਿਹਾ ਅਜੇ ਗੱਲਾਂ ਕਰਨ ਹੀ ਡਏ ਸਨ ਇਹਦੀ ਕੱਚ ਦੇ ਵਿੱਚੋਂ ਜਿਹੜੀ ਡੱਬੀ ਸੀ ਉਹ ਡਿੱਗ ਪਈ ਉਹਦੇ ਚ ਗਹਿਣੇ ਸੀ ਜਦੋਂ ਡੱਬੀ ਡਿੱਗੀ ਉਹ ਗਹਿਣੇ ਖਿਲਰ ਗਏ ਲਾਲਟਨ ਜਲਦੀ ਸੀ ਮੁੱਲੇ ਕੀੜ ਨੇ ਗਹਿਣੇ ਇਕੱਠੇ ਕੀਤੇ ਤੇ ਪਛਾਣ ਕਰ ਲਈ ਵੀ ਗਹਿਣੇ ਤੇ ਮੇਰੀ ਘਰ ਦੇ ਨੇ ਇਹ ਤੇ ਚੋਰ ਹੈ ਚੁੱਕ ਕੇ ਭੱਜਣ ਲੱਗਾ ਸੀ ਪਰ ਗਿਆ ਨਹੀਂ ਡੱਬੀ ਚ ਪਾ ਕੇ ਕਿ ਗਹਿਣਿਆਂ ਨੂੰ ਫੜਾ ਕੇ ਗਿਆ ਭਗਤ ਜੀ ਆਪਣੀ ਅਮਾਨਤ ਸਾਂਭ ਲਓ ਉਹਨੇ ਸੋਚਿਆ ਨੂੰ ਪਤਾ ਨਹੀਂ ਲੱਗਾ ਉਹਨੇ ਚੁੱਕੀ ਗਈ ਉਹ ਡੱਬੀ ਦੱਬੀ ਹੋ ਗਿਆ ਤੇ ਉਹ ਗਿਆ ਤੇ ਹੋ ਗਿਆ ਸਵੇਰ ਨੂੰ ਬੀਬੀ ਨੇ ਆਖਿਆ ਕਹਿੰਦੇ ਚੋਰੀ ਹੋ ਗਏ ਮੁੱਲੇ ਕੀੜ ਨੇ ਆਖਿਆ ਨਹੀਂ ਚੋਰੀ ਹੋਏ ਉਹਨੇ ਆਖਿਆ ਕੀ ਗੱਲ ਉਹਨੇ ਆਖਿਆ ਤੇਰੇ ਗਹਿਣੇ ਜਿਹੜੇ ਨੇ ਨਾ ਉਹ ਬੀਬੀ ਆਖੇ ਵੀ ਜਿਹੜਾ ਰਾਤੀ ਸਿੱਖ ਆਇਆ ਸੀ ਨਾ ਉਹ ਗਹਿਣੇ ਚੁੱਕ ਕੇ ਭੱਜ ਗਿਆ ਮੰਜੀ ਤੇ ਨਹੀਂ ਨਾ ਹੈਗਾ ਰਾਤ ਆਏ ਸਵੇਰੇ ਹੈ ਨਹੀਂ ਤੇ ਮੇਰੇ ਗਹਿਣੇ ਨਹੀਂ ਹੈਗੇ ਉਹ ਹੀ ਚੋਰ ਹੋ ਫਿਰ ਕਿਹੜਾ ਚੋਰ ਹੈ ਉਹ ਆਂਦਾ ਨਹੀਂ ਉਹਨੂੰ ਤੁਸੀਂ ਆਪ ਘੱਲਿਆ ਹੈ ਮੁੱਲਾ ਕੀੜਾ ਦਾ ਉਹਨੂੰ ਤੁਸੀਂ ਖੁਦ ਘੱਲਿਆ ਹੈ ਕਿਉਂ ਉਹਨੇ ਆਖਿਆ ਉਹਨੂੰ ਇਸ ਕਰਕੇ ਘੱਲਿਆ ਹੈ ਵੀ ਰਾਤੀ ਚੋਰ ਆਇਆ ਸਨ ਚੋਰੀ ਕਰਕੇ ਗਹਿਣੇ ਲੈ ਗਏ ਸਵੇਰੇ ਸਿੱਖ ਦੀ ਪੁੱਛਗਿੱਛ ਹੋਏਗੀ ਮੇਰੇ ਤੋਂ ਜਰਾਤ ਨਹੀਂ ਹੋਣੀ ਮੈਂ ਸਿੱਖ ਦੀ ਪੁੱਛਗਿੱਛ ਨਹੀਂ ਕਰ ਸਕਦਾ ਵੇਖੋ ਹੁਕਮ ਮੰਨਣ ਦੀ ਤਕੀਬ ਵੇਖੋ ਹੁਕਮ ਚ ਕਿੰਨੀ ਬਰੀਕੀ ਹੈ ਗੁਰੂ ਨਾਨਕ ਦੇ ਪਾਤਸ਼ਾਹ ਨੇ ਮੁੱਲੇ ਕੀੜ ਨੂੰ ਪੁੱਛਿਆ ਜਦੋਂ ਉਸੇ ਸਿੱਖ ਨੇ ਚੋਰੀ ਕੀਤੀ ਸੀ ਤੂੰ ਕਿਉਂ ਨਾ ਕਿਹਾ ਵੀ ਚੋਰੀ ਉਹਨੇ ਕੀਤੀ ਹੈ ਉਹਨੇ ਪਤਾ ਕੀ ਜਵਾਬ ਦਿੱਤਾ ਸਿੱਖੋ ਸੁਣੋ ਉਹਨੇ ਜਵਾਬ ਦਿੱਤਾ ਪਾਤਸ਼ਾਹ ਜੇ ਮੈਂ ਕਹਿ ਦਿੰਦਾ ਵੀ ਤੇਰਾ ਸਿੱਖ ਚੋਰੀ ਹੈ ਮੇਰੀ ਘਰ ਦੇ ਅੰਦਰੋਂ ਤੇਰੇ ਸਿੱਖਾਂ ਦੀ ਸ਼ਰਧਾ ਨਿਕਲ ਜਾਂਦੀ ਸੀ ਇੱਕ ਨੇ ਗਲਤੀ ਕੀਤੀ ਮੈਂ ਸਾਰਿਆਂ ਨੂੰ ਚੋਰ ਨਹੀਂ ਸੀ ਬਣਾਉਣਾ ਇਹ ਆ ਸਿੱਖੀ ਦਾ ਅਸੂਲ ਭਾਈ ਗੁਰਦਾਸ ਜੀ ਆਂਦੇ ਨੇ ਇਹਦੇ ਬਾਰੇ ਭਾਈ ਗੁਰਦਾਸ ਜੀ ਨੇ ਸਿੱਖੀ ਸਿੱਖਣੀ ਜੇ ਤੇ ਮੁੱਲੇ ਕੀੜ ਤੋਂ ਸਿੱਖੋ ਅੱਜ ਕਿਸੇ ਸਿੱਖ ਨੇ ਕੋਈ ਗੁਨਾਹ ਕੀਤਾ ਕਿ ਨਹੀਂ ਕੀਤਾ ਅਸੀਂ ਤੱਕੜ ਚ ਪਾ ਕੇ ਤੋੜ ਕੇ ਥਾਂ ਥਾਂ ਛੱਟਨੇ ਆ ਤੇ ਫਿਰ ਸਾਡੇ ਬੱਚਿਆਂ ਦੇ ਅੰਦਰੋਂ ਸਿੱਖੀ ਦਾ ਸਵਾਦ ਨਿਕਲ ਜਾਂਦਾ ਹੈ ਉਹਨਾਂ ਨੂੰ ਫਿਰ ਚੰਗਾ ਨਹੀਂ ਲੱਗਦਾ ਵੀ ਕਰੇ ਸਾਰੇ ਸਿੱਖ ਇੱਦਾਂ ਦੇ ਨੇ ਸਾਹਿਬਾਨ ਨੇ ਜਿਹੜਾ ਗੁਰੂ ਨਾਨਕ ਦੇ ਪਾਸੇ ਨੇ ਬਚਨ ਕੀਤਾ ਮੁੱਲਿਆ ਜਿਹੜਾ ਗੁਰੂ ਨਾਨਕ ਦੇ ਘਰ ਦੇ ਪਰਦੇ ਟੱਪੇਗਾ ਗੁਰੂ ਨਾਨਕ ਉਹਦੇ ਘਰ ਦੇ ਪਰਦੇ ਟੱਪੇਗਾ ਭਾਈ ਗੁਰਦਾਸ ਜੀ ਆਂਦੇ ਨੇ ਮੁੱਲਾ ਕੀੜ ਵਿਖਾਣੀ ਹੈ ਚਲਤ ਅਚਤ ਲੋਭਤ ਗੁਰਦਾਸ ਜੀ ਆਂਦੇ ਮੁੱਲੇ ਕੀੜ ਨੇ ਅਚਤ ਸਿੱਖੀ ਦਾ ਸਵਾਦ ਵਿਖਾ ਦਿੱਤਾ ਹੁਕਮ ਮੰਨਣ ਦੀ ਮਿਹਨਤ ਕੀਤੀ ਹੈ ਬੜਾ ਔਖਾ ਹੈ ਇੰਨੀ ਬਰੀਕ ਘਾਟੀ ਚੋਂ ਨਿਕਲ ਕੇ ਤੇ ਸਿੱਖ ਬਣਿਆ ਜਾਂਦਾ ਆਪਣਾ ਘਰ ਖਵਾ ਕੇ ਵੀ ਫਿਰ ਵੀ ਗੁਰੂ ਦੇ ਘਰ ਦੀ ਵਡਿਆਈ ਕੀਤੀ ਫਿਰ ਸਿੱਖ ਗਿਣਿਆ ਜਾਂਦਾ ਤੇ ਹੁਕਮ ਮੰਨ ਕੇ ਪ੍ਰਵਾਨ ਹੋਇਆ ਜਾਂਦਾ ਹੈ ਸਤਿਗੁਰਾਂ ਨੇ ਮੂਲੇ ਕੀੜ ਨੂੰ ਗੱਲ ਨਾਲ ਲਾ ਕੇ ਬਚਨ ਕੀਤਾ ਮੇਰੇ ਘਰ ਦੇ ਪਰਦੇ ਟੱਕੇ ਜਾ ਗੁਰੂ ਤੇਰੇ ਘਰ ਦੇ ਪਰਦੇ ਟੱਕੇ ਪਰ ਕਦੋਂ ਕਿਰਪਾ ਹੋਏਗੀ ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸਿਰ
ਸੇਵ ਗੁਰਮਖੋ ਜਿੰਦੇ ਮੱਥੇ ਤੇ ਭਾਗ ਨੇ ਉਹਨੂੰ ਗੁਰੂ ਕੀ ਸੇਵਾ ਮਿਲਦੀ ਹੈ ਉਹ ਸੇਵਾ ਕਿਹੜੀ ਭਾਂਡਿਆਂ ਦੀ ਝਾੜੂ ਦੀ ਹੁਕਮ ਮੰਨਣ ਦੀ ਸੇਵਾ ਬਚਨ ਮੰਨਣ ਦੀ ਸੇਵਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਦੀ ਸੇਵਾ ਉਹਦੀ ਬਾਣੀ ਪੜ੍ਹਨ ਦੀ ਸੇਵਾ ਉਹਦੇ ਬਾਣੀ ਦੇ ਧਾਰਨੀ ਰਹਿਣ ਦੀ ਸੇਵਾ ਉਹਦੇ ਇਹਨਾਂ ਹੁਕਮਾਂ ਨੂੰ ਮੰਨਣ ਦੀ ਸੇਵਾ ਮਿਲਦੀ ਕਦੋਂ ਜਦੋਂ ਮਸਤਕ ਵਿੱਚ ਭਾਗ ਹੋਵੇ ਜਦੋਂ ਕਿ ਦ੍ਰਿਸ਼ਟੀ ਕਿਰਪਾ ਹੋ ਜਾਵੇ ਜਦੋਂ ਮੰਗ ਮੰਗ ਲਈ ਵੀ ਸਾਡੇ ਕਿਰਪਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਾਹਮਣੇ ਜਦੋਂ ਉੱਥੇ ਬੈਠਿਆ ਤਰਨ ਤਾਰਨ ਦੇ ਲਾਗੇ ਸਿੱਖਾਂ ਨੇ ਉੱਥੇ ਭਜਨ ਬੰਦਗੀ ਕੀਤਾ ਦਿਨ ਸੁੱਕ ਰਿਹਾ ਸੀ ਇੰਨੇ ਚਿਰ ਨੂੰ ਇੱਕ ਸਿੱਖ ਨੇ ਦੂਰੋਂ ਵੇਖਿਆ ਵੀ ਕੋਈ ਸਰੀਰ ਬੈਠੇ ਨੇ ਉੱਥੋਂ ਚੱਲ ਕੇ ਤੇ ਉਸ ਪਾਸੇ ਨੂੰ ਆ ਗਿਆ ਵੀ ਕੋਈ ਬੈਠਾ ਹੈ ਜਿਹੜਾ ਬੈਠਾ ਉਹਦੀ ਕੋਈ ਮੈਂ ਸੇਵਾ ਟਹਿਲ ਕਰ ਲਵਾਂ ਕੋਈ ਜਲ ਪਾਣੀ ਛਕਾ ਦੇਵਾਂ ਇਹ ਸਿੱਖ ਦੇ ਵਿੱਚ ਹੋਣੀ ਚਾਹੀਦੀ ਹੈ ਵੇਖ ਕੇ ਕਦੀ ਮੂੰਹ ਨਾ ਫੇਰਿਆ ਕਰੋ ਵੀ ਕੋਈ ਮਾੜਾ ਤੇ ਅਸੀਂ ਮੂੰਹ ਦੂਏ ਪਾਸੇ ਕਰ ਲਈਏ ਬੜਾ ਬਾਬਾ ਕਿਰਪਾ ਕਰਦਾ ਕੋਈ ਘਾਟ ਨਹੀਂ ਦੀ ਉਹਦੀ ਹਿਫਾਜ਼ਤ ਉਹਦੀ ਸੇਵਾ ਕਰਿਆ ਕਰੋ ਜਿੰਨੀ ਕਰ ਸਕੋ ਆਪਣੇ ਤੋਂ ਵਧੇਰੀ ਇਸ ਜਿਹੜਾ ਸਿੰਘ ਤੁਰਿਆ ਹੁੰਦਾ ਸੀ ਨਾ ਬਾਲਾ ਲੈ ਕੇ ਸਿਰ ਤੇ ਉਹਦੀ ਨਿਗਾਹ ਪੈ ਗਈ ਦਰਖਤ ਦੇ ਥੱਲੇ ਕੋਈ ਸਰੀਰ ਬੈਠੇ ਸੀ ਹਾਏ ਇੰਨੀ ਠੰਡ ਯਾਰ ਤੇ ਇਹਨਾਂ ਵਿਚਾਰਿਆ ਪਤਾ ਨੀ ਕੋਈ ਛਕਿਆ ਕਿ ਨਹੀਂ ਛਕਿਆ ਇੰਨੀ ਠੰਡ ਵਿੱਚ ਕਿਵੇਂ ਬੈਠੇ ਨੇ ਉਹ ਇਹਨਾਂ ਵੱਲ ਤੋਰ ਆਇਆ ਇਹਦਾ ਨਾਂ ਸੀ ਭਾਈ ਹੇਮਾ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਸੀ ਇਸ ਗੱਦੀ ਦਾ ਪਾਸ਼ਕ ਸੀ ਗੁਰੂ ਚਰਨਾਂ ਦਾ ਪੂਜਕ ਸੀ ਜਦੋਂ ਇਹ ਲਾਗੇ ਆਇਆ ਨਾ ਸਿਰ ਦੇ ਬਾਲਣ ਚੁੱਕਿਆ ਟੋਕਰੀ ਚੁੱਕੀ ਬਾਲਣ ਦੀ ਤੇ ਜਦੋਂ ਲਾਗੇ ਆਇਆ ਆਣ ਕੇ ਇਹਨੇ ਕੀ ਵੇਖਿਆ ਸਾਹਮਣੇ ਸਤਿਗੁਰੂ ਜੀ ਬੈਠੇ ਇਹਨੇ ਬਾਲਣ ਦੇ ਥੱਲੇ ਸੁੱਟਿਆ ਤੇ ਸਾਧੂ ਦੇ ਚਰਨ ਫੜ ਲਏ ਆਂਦਾ ਸੱਚਿਆ ਪਾਤਸ਼ਾਹ ਤੁਸੀਂ ਇੱਥੇ ਬੈਠੇ ਹੋ ਮੈਂ ਤਾਂ ਸੋਚਿਆ ਕੋਈ ਰਾਹਗੀਰ ਹੋਣਗੇ ਤਾਂ ਮੈਂ ਕੋਈ ਸੇਵਾ ਟਹਿਲ ਹੋਰ ਕੁਛ ਨਹੀਂ ਇਹਨਾਂ ਲੱਕੜਾਂ ਨੂੰ ਅੱਗ ਲਾ ਦਿਆਂ ਕਿ ਸੇਕ ਕੇ ਗੁਜ਼ਾਰਾ ਕਰ ਲੈਣਗੇ ਰਾਤ ਨਿਕਲ ਜਾਏਗੀ ਤੇ ਤੁਸੀਂ ਇੱਥੇ ਬੈਠੇ ਹੋ ਗਰੀਬ ਨਵਾਜ ਪੰਜਵੇਂ ਪਾਤਸ਼ਾਹ ਨੂੰ ਪੁੱਛਿਆ ਪੰਜਵੇਂ ਪਾਤਸ਼ਾਹ ਮੁਸਕਰਾ ਕੇ ਆਖਿਆ ਭਾਈ ਹੇਮਾ ਤੇਰਾ ਘਰ ਨਹੀਂ ਸੀ ਪਤਾ ਤੈਨੂੰ ਹੀ ਮਿਲਣਾ ਹੈ ਤੈਨੂੰ ਮਿਲਣ ਆਇਆ ਸਾਂ ਕਿਉਂਕਿ ਤੂੰ ਯਾਦ ਕਰਦਾ ਸੈ ਨਾ ਤੇ ਸਾਨੂੰ ਵੀ ਤੇਰੀ ਬੜੀ ਯਾਦ ਆਉਂਦੀ ਸੀ ਮੈਂ ਆਖਿਆ ਭਾਈ ਹੇ ਮੈਨੂੰ ਮਿਲ ਕੇ ਆਈਏ ਇਸ ਕਰਕੇ ਮੈਂ ਤੈਨੂੰ ਮਿਲਣ ਵਾਸਤੇ ਬੈਠਾ ਸਾਂ ਆਹ ਤੇ ਪਰਮੇਸ਼ਰ ਨੇ ਵਿਧ ਬਣਾਈਏ ਆਪਣਾ ਮੇਲ ਹੋ ਗਿਆ ਉਹ ਰਾਗੀ ਹੋ ਗਿਆ ਆਂਦਾ ਵਾਹ ਸੱਚਿਆ ਪਾਤਸ਼ਾਹ ਜਿਹਨੂੰ ਕੋਈ ਦੁਨੀਆਂ ਦਾ ਮਨੁੱਖ ਮਿਲ ਕੇ ਰਾਜੀ ਨਹੀਂ ਉਹਦੇ ਤੇ ਤੂੰ ਕਿਰਪਾ ਕੀਤੀ ਉਹਨੂੰ ਇੱਡੀ ਦੂਰੋਂ ਚੱਲ ਕੇ ਤੂੰ ਮਿਲਣ ਆਇਆ ਤੂੰ ਉੱਥੋਂ ਚੱਲ ਕੇ ਤੇ ਮੈਨੂੰ ਮਿਲਣ ਆਇਆ ਮੈਂ ਸਦਕੇ ਜਾਵਾਂ ਦੋਵੇਂ ਹੱਥ ਜੋੜ ਲਿਆ ਚਰਨਾਂ ਤੇ ਸਿਰ ਰੱਖ ਲਿਆ ਆਖਿਆ ਮੈਨੂੰ ਉਮੀਦ ਨਹੀਂ ਸੀ ਮੇਰੇ ਜੇ ਗਰੀਬ ਵਾਸਤੇ ਤੂੰ ਚੱਲ ਕੇ ਆਏਗਾ ਮੈਨੂੰ ਨਹੀਂ ਸੀ ਉਮੀਦ ਮੇਰੇ ਤੇ ਰਿਸ਼ਤੇਦਾਰ ਮੇਰੇ ਕੋਲ ਨਹੀਂ ਖਲੋਂਦੇ ਮੇਰੇ ਤੇ ਭਾਈ ਬਾਟਾ ਮੇਰੇ ਕੋਲ ਨਹੀਂ ਖਲੋਂਦਾ ਸਾਰੇ ਨਫ਼ਰਤ ਕਰਦੇ ਨੇ ਮੈਂ ਗਰੀਬ ਹਾਂ ਨਾ ਮੈਂ ਗਰੀਬ ਹਾਂ ਇਸ ਕਰਕੇ ਸਾਰੇ ਮੇਰੇ ਕੋਲ ਦੂਰ ਨੇ ਤੇ ਸਿੱਖੀ ਕਹਿਦਾ ਹੈ ਗਰੀਬ ਉਹ ਹੈ ਜਿਹਦੇ ਕੋਲ ਨਾਮ ਨਹੀਂ ਗਰੀਬ ਉਹ ਹੈ ਜਿਹਦੇ ਕੋਲ ਗੁਰੂ ਨਹੀਂ ਉਹ ਨਹੀਂ ਗਰੀਬ ਜਿਹਦੇ ਕੋਲ ਮਾਇਆ ਮਾਇਆ ਤੇ ਰੂਹਾਨੀਅਤ ਦਾ ਨੇੜੇ ਨੇੜੇ ਦਾ ਸੰਬੰਧ ਨਹੀਂ ਜਿਨ ਕੈ ਪੱਲੇ ਧਨ ਵਸੈ ਤਿੰਨ ਕੋ ਕਹੋ ਫਕੀਰ ਫਕੀਰ ਨਾ ਗਰੀਬ ਦਾ ਜਿਨ ਕੈ ਪੱਲੇ ਧਨ ਵਸੈ ਤਿੰਨ ਕੋ ਕਹੋ ਫਕੀਰ ਤੇ ਜਿਨ ਕੈ ਹਿਰਦੇ ਤੂੰ ਵਸੈ ਦੇ ਜਨ ਗੁਣੀ ਗਰੀਬ ਉਹ ਧਨਾੜ ਨੇ ਉਹ ਸ਼ਾਹ ਨੇ ਜਿਨ੍ਹਾਂ ਕੋਲ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਨਾਮ ਹੈ ਬਾਕੀ ਨੂੰ ਬਾਣੀ ਨੇ ਕਹਿ ਦਿੱਤਾ ਉਹ ਸਾਰੇ ਕੰਗਾਲ ਨੇ ਜਿਨ੍ਹਾਂ ਕੋਲ ਪਰਮੇਸ਼ਰ ਦਾ ਨਾਮ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਭਾਈ ਉਸ ਹੇਮੇ ਨੂੰ ਗਰੀਬੜੇ ਦੇ ਸਿੱਖ ਨੂੰ ਹੜ ਕੇ ਨਾ ਬਾਂਹ ਤੇ ਹਿਰਦੇ ਨਾਲ ਲਾ ਲਿਆ ਐਵੇਂ ਤੈਨੂੰ ਗਰੀਬ ਰਿਵਾਜ ਨਹੀਂ ਕਹਿੰਦੇ ਤੂੰ ਤੇ ਯਾਰੀਆਂ ਗਰੀਬਾਂ ਵਾਲ ਲਾਈ ਰੱਖਣਾ ਤੂੰ ਤੇ ਯਾਰੀਆਂ ਗਰੀਬਾਂ ਯਾਰੀ ਰੱਖਣਾ ਤੂੰ ਤੇ ਯਾਰੀਆਂ
ایک چونپڑ سی نہ نکا گیا تھوڑی جی جگہ سی سازگرہ نال لے گیا تے لے جا کے جو ڈیرا کرایا نہ کرے تے رات دا ٹائم ہو گیا سی سازگرہ کتھا کیرتن ہویا بھجن بندگی ہوئی تھوڑا سما ہویا تے جدو لگے نا براجن تے سکھ آپ اپنی جگہ تے سازگرہ جی ایک نجی استھان تے برا لیا پنجویں پادشاہ جدو برا لیا نا تے بھائی ہیما سی نا جیڑا انہیں جا کے تے چرنا دے کول سر رکھ دتا سادھو اٹھ کے پوچھا کیڑا ہے کون ہے آ کیڑا ہے جو بولے ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੀਵ ਪ੍ਰਕਾਸ਼ ਹੋਣ ਲੱਗੀ ਹੈ ਮੈਂ ਬੜੀ ਵਾਰ ਵੇਖਿਆ ਭੋਗ ਸਮਾਗਮ ਹੋਣ ਜਾਂ ਕੋਈ ਵਿਆਹ ਸਮਾਗਮ ਵੀ ਹੋਣ ਨਾ ਅਤੇ ਮਹਾਰਾਜ ਦੀ ਭੀੜ ਪਹਿਲਾਂ ਪ੍ਰਕਾਸ਼ ਕੀਤੀ ਉਹਦੇ ਪੰਡਾਲ ਖਾਲੀ ਹੁੰਦਾ ਹੈ ਇਹ ਸਭ ਤੋਂ ਵੱਡੀ ਸਾਧਗੁਰਾਂ ਦੀ ਬਰਾਦਰੀ ਹੈ ਸਿੱਖ ਭਾਈਚਾਰਾ ਸਮੁੱਚਾ ਗੱਲ ਦਾ ਧਿਆਨ ਦੇਵੇ ਕੀਰਤਨ ਹੁੰਦਾ ਹੋਵੇ ਇੱਥੇ ਆਉਣਗੇ ਉੱਥੋਂ ਝਾਤੀ ਮਾਰਨਗੇ ਕੀਰਤਨ ਹੋ ਰਿਹਾ ਪੰਡਾਲ 'ਚ ਕੋਈ ਨਹੀਂ ਚਲੋ ਚਲੀ ਵਾਪਸ ਅਤੇ ਮਹਾਰਾਜ ਇਕੱਲੇ ਭਾਈ ਬਣਦੇ ਸਨ ਭਾਈ ਵਿਚਾਰਾ ਇਕੱਲਾ ਬੈਂਕ ਤੋਂ ਚੋਰ ਕਰਨ ਡਿਆ ਹੁੰਦਾ ਹੈ ਮਹਾਰਾਜ ਦੀ ਭੀੜ ਉਦੋਂ ਪ੍ਰਕਾਸ਼ ਕਰੋ ਜਦੋਂ ਪੰਡਾਲ ਭਰਿਆ ਹੋਵੇ ਅਤੇ ਜਕਾਰਾ ਛੱਡ ਕੇ ਸ਼ੈਂਤਾ ਸੈਂਛਾ ਆਉਣ ਆਨੰਦ ਆਵੇ ਪਤਾ ਲੱਗੇ ਇਹ ਹੁਣ ਅਦਬ ਵੇਖਿਆ ਨਾ ਤੁਸੀਂ ਆਖੋ ਧੰਨ ਸਤਿਗੁਰੂ ਰਾਮ ਸਿੰਘ ਸਤਿਗੁਰੂ ਸਾਹਿਬ ਇਹ ਅਦਬ ਸਤਿਗੁਰੂ ਰਾਮ ਸਿੰਘ ਸਤਿਗੁਰੂ ਜਗਜੀਤ ਸਿੰਘ ਨੇ ਇਹ ਨਹੀਂ ਵੀ ਖਾਲੀ ਪਿਆ ਹੋਇਆ ਪੰਡਾਲ ਦੇ ਮਹਾਰਾਜ ਦੀ ਭੀੜ ਧਰ ਕੇ ਆਪ ਸੁਣੇ ਫਿਰੋ ਬਿਲਕੁਲ ਨਹੀਂ ਜਦੋਂ ਸੰਗਤਾਂ ਦੇ ਨਾਲ ਪੰਡਾਲ ਭਰਿਆ ਹੋਵੇ ਫਿਰ ਗੁਰੂ ਕੀ ਬਾਣੀ ਆਵੇ ਤੇ ਅਦਰ ਸਤਿਕਾਰ ਨਾਲ ਆਵੇ ਤੇ ਲੋਕ ਅਦਰ ਸਤਿਕਾਰ ਨਾਲ ਖੜੇ ਹੋਣ ਇਹ ਅਦਰ ਇਹ ਸਤਿਕਾਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ 'ਚ ਭਾਈ ਹਿੰਮੇ ਨੇ ਆਖਿਆ ਉਹਨੇ ਆਖਿਆ ਮਹਾਰਾਜ ਸਤਿਗੁਰਾਂ ਆਖਿਆ ਹਿੰਮਿਆ ਨੀਂਦ ਨਹੀਂ ਆਉਂਦੀ ਉਹਨੇ ਆਖਿਆ ਪਹਿਲਾਂ ਦੁੱਖਾਂ ਨਾਲ ਨਹੀਂ ਸੀ ਆਉਂਦੀ ਅੱਜ ਖੁਸ਼ੀ ਨਾਲ ਨਹੀਂ ਆਉਣ ਲਈ ਤੁਸੀਂ ਬੈਠੇ ਹੋ ਮੇਰੇ ਗਰੀਬ ਦੇ ਘਰ ਸਤਿਗੁਰ ਆਖਿਆ ਕਮਾਲ ਦੀ ਗੱਲ ਹੈ ਹਿੰਮਿਆ ਤੂੰ ਆਪਣੇ ਆਪ ਨੂੰ ਗਰੀਬ ਕਿਉਂ ਆਉਣਾ ਤੂੰ ਕਿਹੜੇ ਪਾਸੇ ਗਰੀਬ ਹੈ ਬਈ ਤੂੰ ਜਿਹੜੇ ਪਾਸੇ ਗਰੀਬ ਸਮਝਣਾ ਨਾ ਸ਼ਬਦ ਉਚਾਰਿਆ ਪੰਜਵੇਂ ਪਾਤਸ਼ਾਹ ਨੇ ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ ਜਾਤ ਨਾ ਪੱਤ ਨਾ ਆਦਰੋ ਤੂੰ ਧਿਆਨ ਪਰਮੀਨਾ ਬਸਤਾ ਟੁੱਟੀ ਝੌਂਪੜੀ ਟੁੱਟੀ ਝੌਂਪੜੀ ਹੋਵੇ ਇੱਥੇ ਵਸਦਾ ਹੋਵੇ ਚੀਰ ਸ਼ਬਦ ਛਿੰਨਾ ਬਸਤਕ ਪਾਟੇ ਹੋ ਜਾਤ ਨਾ ਪੱਤ ਨਾ ਆਦਰੋ ਉੱਥੇ ਕੋਈ ਸਤਿਕਾਰ ਨਾ ਹੋਵੇ ਤੂੰ ਧਿਆਨ ਪਰਮੀਨਾ ਮਿੱਤਰ ਨਾ ਇੱਥ ਤਨ ਰੂਪਹੀਣ ਕਿਸ ਸਾਥ ਨਾ ਸਿੰਨਾ ਅੱਗੇ ਪਤਾ ਕੀ ਆਤਾ ਸਤਿਗੁਰਾਂ ਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ ਪਹਿਨਿਆ ਜਿਹਦੇ ਕੋਲ ਨਾਮ ਹੁੰਦਾ ਉਹ ਸਭ ਤੋਂ ਵੱਡਾ ਰਾਜਾ ਹੁੰਦਾ ਹੈ ਗੁਰੂ ਦਾ ਸਿੱਖ ਸਭ ਤੋਂ ਵੱਡਾ ਹੁੰਦਾ ਹੈ ਤੂੰ ਕਿਉਂ ਆਨਾ ਮੈਂ ਗਰੀਬ ਹਾਂ ਆਖਿਆ ਜਿਸ ਗੱਲ ਤੇ ਆਇਓ ਤੇ ਫਿਰ ਮੇਰੇ ਇੱਕ ਦੋ ਅਰਜਾ ਨੇ ਸਵੇਰੇ ਤੁਸੀਂ ਜਾਣਾ ਹੈ ਸਾਹਿਬ ਆਖਿਓ ਤੇ ਜਾਣਾ ਜਾਣਾ ਹੀ ਆਪੋ ਆਪਣੀ ਥਾਈ ਸਭ ਨੇ ਆਖਿਆ ਫਿਰ ਜਿਸ ਗੱਲ ਤੇ ਹੋਣਾ ਤੇ ਕੱਲ ਦਾ ਦਿਨ ਤੁਸੀਂ ਨਾ ਜਾਓ ਭਾਈ ਇਹਨੇ ਆਖਿਆ ਕੱਲ ਕੋਈ ਖਾਸ ਦੇ ਨੇ ਆਂਦਾ ਜੀ ਹੋਰ ਆਂਦਾ ਤੇ ਪਤਾ ਨਹੀਂ ਮੇਰਾ ਤੇ ਖਾਸ ਸੀ
ਸਾਹਿਬ ਆਖਿਆ ਕੀ ਹੈ ਕੱਲ ਆਖਿਆ ਸੱਚੇ ਪਾਤਸ਼ਾਹ ਤੂੰ ਅੰਦਰ ਜਾਮੀ ਏ ਇਹ ਦਾਤਾਂ ਤੇਰੇ ਚਰਨਾਂ ਚੋਂ ਮਿਲੀਆਂ ਨੇ ਜਿਉ ਕਰਦਾ ਹੈ ਮਨ ਕਰਦਾ ਹੈ ਤੂੰ ਹੁੰਦਾ ਆਇਆ ਪਤਾ ਨਹੀਂ ਫਿਰ ਕਦੋਂ ਮਿਲੇਗਾ ਸਵੇਰੇ ਤੇਰੇ ਚਰਨਾਂ 'ਚ ਸਰੀਰ ਤਿਆਗ ਲਾ ਕਿੱਡੇ ਵੱਡੇ ਖਜ਼ਾਨੇ ਨੂੰ ਹੱਥ ਪਿਆ ਸਾਹਿਬ ਹੱਸ ਪੈ ਕਹਿੰਦੇ ਚੱਲ ਸਵੇਰ ਦੀ ਸਵੇਰ ਨਾਲ ਵੇਖੀ ਜਾਏਗੀ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਸਾਧ ਸੰਗਤ ਦਾ ਉਹ ਜਿਹੜੇ ਚਾਰ ਜੀ ਨਾਲ ਸਨ ਬੈਠੇ ਨਾਮ ਸਿਮਰਨ ਕਥਾ ਕਰਕੇ ਜਦੋਂ ਸਾਹਿਬ ਉੱਠੇ ਤੇ ਭਾਈ ਹਿੰਮੇ ਨੇ ਗੁਰੂ ਕੇ ਚਰਨਾਂ ਤੇ ਸੀਸ ਨਵਾਇਆ ਜਦੋਂ ਚਰਨਾਂ ਤੇ ਸਿਰ ਰੱਖਿਆ ਤੇ ਫਿਰ ਸਿਰ ਚੁੱਪਿਆ ਹੀ ਨਹੀਂ ਮੋਹੇ ਮਰਨੇ ਕਾ ਮਰੋ ਤੇ ਹੱਕ ਹੈ ਸਰੀਰ ਭਾਵੇਂ ਨਾ ਤੇਰਾ ਉੱਥੇ ਹੋਵੇ ਪਰ ਤੇਰੀ ਸੁਰਤ ਉੱਥੇ ਜ਼ਰੂਰ ਹੋਵੇ ਸੁਰਤ ਕਰਕੇ ਤੂੰ ਸਦੈ ਗੁਰੂ ਦੇ ਚਰਨਾਂ ਚ ਹੋਵੇ ਤਾਂ ਮੇਰੇ ਸਵਾਸ ਸਵਾਸ ਜਪੋ ਜਦੋਂ ਆਵੇ ਤੁਹਾਡੀ ਰਸਨਾ ਤੇ ਤੁਹਾਡੇ ਸਵਾਸਾਂ ਤੇ ਤੁਹਾਡੇ ਗੁਰੂ ਦਾ ਨਾਮ ਹੋਵੇ ਤੇ ਜਿਸ ਲਿਫਾਫੇ ਉੱਤੇ ਜਿਹਦਾ ਨਾਮ ਲਿਖਦਾ ਉਹ ਲਿਫਾਫਾ ਉਹਦਾ ਹੀ ਹੋ ਜਾਂਦਾ ਹੈ ਜੇ ਸਵਾਸਾਂ ਉੱਤੇ ਤੁਹਾਡੇ ਗੁਰੂ ਦਾ ਨਾਮ ਹੋਏਗਾ ਤੇ ਤੁਹਾਡੀ ਨਿਕਲੀ ਹੋਈ ਜੋਤ ਗੁਰੂ ਦੇ ਚਰਨਾਂ ਚ ਜਾਏਗੀ ਪਤਾ ਕਿਉਂ ਉਹਦੇ ਉੱਤੇ ਤੁਹਾਡੇ ਗੁਰੂ ਦਾ ਨਾਮ ਸੀ ਭਾਈ ਹੇਮੇ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਸੀਸ ਰੱਖਿਆ ਤੇ ਰੱਖ ਕੇ ਉੱਥੇ ਹੀ ਪ੍ਰਾਣ ਤਿਆਗ ਦਿੱਤੇ ਯਾਦ ਰੱਖਿਓ ਗੁਰੂ ਨਾਨਕ ਦੇਵ ਪਾਤਸ਼ਾਹ ਮਰਦਾਨੇ ਨੇ ਕਿਹਾ ਸੀ ਭਾਈ ਮਰਦਾਨਾ ਜੀ ਸਿੱਖ ਜਗਤ ਦੇ ਪਹਿਲੇ ਕੀਰਤਨੀ ਉਹਨਾਂ ਕਿਹਾ ਸੀ ਬਾਬਾ ਚੱਲਾਂ ਤੇ ਤੇਰੇ ਚਰਨ ਹੋਣ ਤੇ ਗੁਰੂ ਦਰਿਆ ਦੇ ਕੰਢੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਗੋਦੀ ਵਿੱਚ ਮਰਦਾਨੇ ਨੇ ਸੀਸ ਭੈਣ ਨਾਨਕੀ ਨੇ ਕਿਹਾ ਸੀ ਕੋਲ ਹੋ ਜਦੋਂ ਜਾਵਾਂ ਗੁਰੂ ਰਾਮ ਸਿੰਘ ਜੀ ਦੇ ਪਿਤਾ ਨੇ ਬਾਬਾ ਜੱਸਾ ਸਿੰਘ ਨੇ ਕਿਹਾ ਸੀ ਕੋਲ ਹੋ ਜਦੋਂ ਮੈਂ ਜਾਵਾਂ ਬਾਬਾ ਬੁੱਢਾ ਜੀ ਨੇ ਛੇਵੇਂ ਪਾਤਸ਼ਾਹ ਜੀ ਨੂੰ ਕਿਹਾ ਸੀ ਕੋਲ ਹੋ ਜਦੋਂ ਮੈਂ ਜਾਵਾਂ ਇਹ ਦਾਤ ਮੰਗੀ ਸੀ ਸੱਚੇ ਪਾਤਸ਼ਾਹ ਜਦੋਂ ਜਾਈਏ ਤੇਰੇ ਚਰਨ ਹੋਣ ਸਾਡਾ ਸਿਰ ਹੋਵੇ ਤੇ ਸਾਡੇ ਸਵਾਸ ਨਿਕਲਦੇ ਹੋਣ ਸਾਡੀਆਂ ਅੱਖਾਂ ਤੇਰੀ ਜੋਤ ਹੋਵੇ ਸਾਡੀ ਰਸਾਂ ਤੇ ਤੇਰਾ ਨਾਮ ਹੋਵੇ ਤੇਰੇ ਚਰਨ ਹਾਂ ਮੇਰਾ ਸਿਰ ਤੇਰੇ ਚਰਨਾਂ ਤੇ ਹੋਵੇ ਮੇਰਾ ਮੇਰਾ ਤੇਰੇ ਚਰਨਾਂ ਚ ਹੋਵੇ।
ਦੇ ਚਰਨਾਂ ਦਾ ਸੀਸ ਧਰ ਕੇ ਤੇ ਆਪਣੇ ਪ੍ਰਾਣ ਤਿਆਗ ਦਿੱਤੇ। ਮੈਂ ਬੇਨਤੀ ਕਿਉਂ ਕੀਤੀ ਏ, ਮੈਂ ਇੱਥੋਂ ਤੋਂ ਅਰਜ਼ ਕੀਤੀ ਸੀ ਵੀ ਆਪਾਂ ਸਾਰਿਆਂ ਜਾਣਾ ਹੈ, ਨਹੀਂ ਰਹਿਣਾ ਇੱਥੇ, ਚਲੇ ਜਾਣਾ। ਪਰ ਕੁਝ ਖੱਟੀ ਖੱਟ ਕੇ ਜਾਈਏ, ਅਸਾਂ ਵੀ ਉੱਥੇ ਜਾਣਾ, ਅਸਾਂ ਵੀ ਉੱਥੇ ਜਾਣਾ, ਅਸਾਂ ਵੀ ਉੱਥੇ ਜਾਣਾ, ਅਸਾਂ ਵੀ ਉੱਥੇ ਜਾਣਾ, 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 ਅਸਾਂ ਵੀ ਉੱਥੇ ਜਾਣਾ, ਅਸਾਂ ਵੀ ਆਪਣਾ ਸਮਾਂ ਸਖਾਰਥਾ ਕਰ ਲਈਏ। ਅੱਜ ਬੀਬੀ ਜੀ, ਬੀਬੀ ਮਨਜੀਤ ਕੌਰ ਜੀ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਆਪਾਂ ਇਕੱਠੇ ਹੋਏ ਹਾਂ। ਇਹ ਸਿੱਖਣ ਵਾਲੀ ਚੀਜ਼ ਹੈ ਕਿ ਜੋ ਕੁਝ ਸਮੇਂ ਤੋਂ ਸਾਡੇ ਨਾਲ, ਸਾਕਾਂ ਨਾਲ, ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ ਵਿਚਰਦੇ ਆਏ, ਅੱਜ ਉਹ ਸਰੀਰ ਕਰਕੇ ਸਾਡੇ ਵਿੱਚ ਨਹੀਂ। ਇਹ ਸਾਚੇ ਉਹ ਵੀ ਦਿਨ ਦੂਰ ਨਹੀਂ ਜਿੱਦਣ ਮੇਲਾ ਇਸੇ ਤਰ੍ਹਾਂ ਹੀ ਹੋਵੇਗਾ, ਆਪਾਂ ਨਹੀਂ ਹੋਣਗੇ। ਆਓ ਆਪਣਾ ਜੀਵਨ ਸਫਲਾ ਕਰੀਏ, ਗੁਰੂ ਚਰਨਾਂ 'ਚ ਆਪਣਾ ਸਿਰਤ ਟਿਕਾ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸਤਿਗੁਰੂ ਦੇ ਸਿੰਘ ਦੇ ਹੁਕਮਾਂ 'ਤੇ ਚੱਲ ਕੇ, ਪਵਿੱਤਰ ਗੁਰਬਾਣੀ 'ਚ ਦਿੱਤੇ ਹੁਕਮਾਂ ਨੂੰ ਮੰਨ ਕੇ ਆਪਾਂ ਇਹ ਸੰਸਾਰ ਲੋਕ ਸੁਖੀ ਅਤੇ ਪਰਲੋਕ ਸੁਹੇਲਾ ਕਰਕੇ ਜਾਈਏ। ਇੰਨੀਆਂ ਅਰਜ਼ਾਂ ਕਰਦਾ ਮੈਂ ਖਿਮਾਂ ਦਾ ਜਾ ਚੱਕਾਂ। ਸਤਿ ਸ਼੍ਰੀ ਅਕਾਲ।